कि वो पार्टी के झंडे जिन्हों तो सल्यूट करते रहे गड्डी भी थोड़े लगे रहे तो कोठी से भी लगे रहे इलाके के उस झंडे के जोड़ा नाम हेठ प्रचार भी करते रहे तो पार्टी का झंडा ही साड़ दिता जे उन्होंने ये पता भी असं आपकी पार्टी का प्रधान किनू ला रहे हैं लोगों भावनावान जुड़िया होंगे पीढ़ी दर पीढ़ी तो क्यों लोगों भावनावान तोड़ रहे जिम्मेवार कौन आ खुद बन गया कांग्रेस के प्रधान नाल जा कांग्रेस के प्रधान जे इन्नी करप्शन की देखो पंजाब दे विच आपदी सरकार है वो तो आपदे विधायकों नहीं छड़ रहे फिर इन्हू किन्ने छड़ना सी जिहड़ी पहले दिन ही परिवार लैके जाके तो लत्तां 'च जाके डिग पिया मुख्यमंत्री साहब दे अज सिद्धू मूसे वाला काम जिहड़ा संस्कार वाला इहदे कहण ते करवाया ने किहदे कहण ते दो दिन होर ना हुंदे ते पंजाब दे तुसीं वेंदे की करदे सारा कुछ आह हो जाणा सी किहने करवाया इस प्रधान ने इहने उस परिवार नूं मजबूर करता मुख्यमंत्री खुश करने अज दे इस प्रधान ने उस काम किया अमृतपाल सिंह का हवाला बना के अमृतपाल सिंह जरिया बना के पंजाब की सरकार का अमरिंदर सिंह राजा वड़िंगे ने किया किसी ने किया नहीं अगर ये एडा ही आपदे आप कहता मैं हम पग बन लग गया मैं सिख पाठ करदा इन एक दिन कौमी इंसाफ मोर्चे के बच्चे जाके कांग्रेस में जल्दी खाली होंगी देखोगे को राहुल गांधी तो कह रहे मैं सारा भारत जोड़ लिया भारत टुट रहा है जे मैं भारत जोड़ो यात्रा ना कर दिया भारत का तो नुकसान बड़ा हो जाना सोडे सामने चोन आने जा रही है जलंधर की बाई इलैक्शन की हशर देखा जो कांग्रेस का की होना तो पंजाब के प्रधान ना की रोस है पंजाब के प्रधान रोस है भी काम करने वाले बंद तो नफरत बहुत करता है और पंजाब के जेड़ा इन पता लगे लीडर मेरे तो अगर निकल सकता है फिर वो खिलाफ़ ये साजिशा कर ਤੁਸੀਂ ਇਕੱਲਾ ਸਿਲੰਡਰ 'ਤੇ ਆ ਕੇ ਦੀਆਂ ਗੱਲਾਂ ਕਰਕੇ ਖੈੜਾ ਨਹੀਂ ਛਡਾ ਸਕਦੇ ਮੈਂ ਕਿਹਾ ਉਹਨਾਂ ਦੀ ਮਦਦ ਕਰਨ ਚਲੇ ਗਏ ਆਪਣੇ ਨਾਲ ਪਾਰਟੀ ਦੇ ਤਿੰਨ ਤਿੰਨ ਪੀੜ੍ਹੀਆਂ 'ਤੇ ਜੁੜੇ ਲੋਕ ਬੈਠੇ ਆ ਮੈਂ ਕਿਹਾ ਕੋਈ ਪ੍ਰਵਾਹ ਨਹੀਂ ਕੀਤੀ ਮੇਰੇ ਜਾਂਦਿਆਂ ਨੂੰ ਉੱਥੇ ਥਾਣੇ ਦੀ ਗੱਡੀ ਪਹੁੰਚ ਗਈ ਪੁਲਿਸ ਥਾਣੇ 'ਤੇ पिछले कुछ दिन तो सोशल मीडिया के उत्ते एक वीडियो वायरल हो रही है कि मुक्तसर साहब इलाके के एक कांग्रसी आगू ने कांग्रेस सियासी पार्टी का काफ़ी जिहड़ा वो समान समग्री आदि जिहड़ी है वो पिंड के चौंक जाके अग ला के साड़ दी है तो विरोधता की है साडे नाल कांग्रसी आगू मौजूद है असीं जाणांगे आखिर किस तरह जिस पार्टी के झंडे नूं मत्था टेकदे रहे सल्यूट मारदे रहे मत्थे दे उत्ते उहदे रिबन बन्नदे रहे गल दे विच मफलर पाउंदे रहे आखिर किहड़ी गल बन गई कि उसे पार्टी के झंडे नूं जिहड़ा उन्होंने पिंड के चौंक चौराहे च लोगों के सामने फूक दिता स्वागत है जी सत श्री अकाल वाहिगुरू जी का खालसा वाहिगुरू जी फतेह काका बराड़ लखे वाली जिहड़े जिला परिषद मैंबर हैगे असीं उन्हां नाल गलबात कर रहे हैं वीडियो वायरल हो रही है जी तुहाडी पार्टी तुहाडी राष्ट्रीय पार्टी है भारत के उत्ते लंबा समा राज भी किया मुड़ तो भारत जोड़ो यात्रा भी तुहाडे प्रधान कर रहे हैं तुसी एडा किहड़ा गुस्सा आया कि वह पार्टी के झंडे जिन्हों तो सल्यूट करते रहे गड्डी ते भी तुहाडे लगे रहे तुहाडे कोठी ते भी लगे रहे इलाके दे विच तुसी उस झंडे दे जिहड़ा नाम हेठ प्रचार भी करते रहे तुसी वह पार्टी का झंडा ही साड़ दिता की ऐसा होया जीर भाई जी मैनूं हाई कमांड ते पूरा रोस है जिस बंदियां नूं परख ही नहीं जे उन्होंने ये पता भी असं आपकी पार्टी का प्रधान किनू ला रहे हैं लोगों भावनावान जुड़िया होंगे पीढ़ी दर पीढ़ी तो क्यों लोगों भावनावान तोड़ रहे जिम्मेवार कौन ये आप खुद बन गया ये पंजाब का प्रधान खुद बने इन पार्टी ने बनाया उन्होंने परख नहीं भी किस तरह का बंदा है तो असं शुरुआत मतलब थोड़ा सारा जो रोस है वह पार्टी नाल है या किसी होर व्यक्ति विशेष नाल है पार्टी नाल हाई कमांड नाल भी है और प्रधान नाल भी है प्रधान कांग्रेस के प्रधान नाल जां किसे कांग्रेस के प्रधान नाल पंजाब दे नाल जां सेंटर वाले नाल पंजाब दे नाल भी ते सेंटर वाले नाल छ दोनों प्रधानां नाल ही रोस नाल उन्हां ते रोस है उन्हां नूं फर्क ही है नहीं भी पंजाब एक ऐसा सूबा है उत्थे जिहड़ी पंजाबी है वह बहुत दिल तो कम लैंदे आ दिमाग तो नहीं लैंदे वह भावना नाल जुड़े हुंदे आ तुसीं उन्हां दीआं भावनावां ते सट मार रहे ते उहदा नतीजा इह है तुसीं कांग्रेस नूं जल्दी खाली हुंदी देखोगे आ हशर हो रहा पार्टी का थोड़े तो सामने चोन आने जा रही है जलंधर की बाई इलैक्शन की हशर देखा जी उ कांग्रेस का की होना तुम कहने कांग्रेस ने खाली हो जाना है देखो राहुल गांधी तो कह रहे मैं सारा भारत जोड़ लिया भारत टुट रहा है जे मैं भारत जोड़ो यात्रा ना कर दिया भारत का तो नुकसान बड़ा हो जाना सी जी भारत जोड़न दल्ला उन्होंने कीतिया पर उस गलों का रिजल्ट आके जिमें आप एक कहावत होंगी पंजाब आके मिले लोगों पता लग्या पंजाबियों भी हाईकमांड कैसी है राहुल गांधी की कर रहा है
ਉੱਥੇ ਜਾ ਕੇ ਪਤਾ ਲੱਗਿਆ ਸਾਡੇ ਪੰਜਾਬ ਦਾ ਇਤਿਹਾਸ ਤਾਂ ਚੱਕ ਕੇ ਵੇਖੋ ਤੁਸੀਂ ਜੋੜਦੇ ਜੋੜਦੇ ਇੱਕ ਗੱਲ ਹੁੰਦੀ ਅਗਲਾ ਕਹਿੰਦਾ ਸਿਉਣਾ ਬਣ ਜਾ ਸਿਉਣਾ ਬਣ ਜਾ ਸਿਉਣਾ ਬਣ ਜਾ ਕਿੰਨਾ ਚਿਰ ਕਰੀਗਾ ਅੱਖ ਕੇ ਉਹਨੇ ਕਿਹਾ ਇੱਕ ਦਿਨ ਆ ਕੇ ਲੋਹਾ ਹੀ ਬਣ ਜਾ ਅਤੇ ਉਹ ਬਣ ਦਾ ਸਮਾਂ ਸੀ ਸੱਚੀ ਉਹ ਲੋਹਾ ਬਣ ਗਿਆ ਅਤੇ ਉਹ ਯਾਤਰਾ ਦਾ ਇੱਥੇ ਆ ਕੇ ਲੋਹਾ ਬਣ ਗਿਆ ਅੱਛਾ ਇੱਥੇ ਆ ਕੇ ਲੋਹਾ ਬਣ ਗਿਆ ਇੱਥੇ ਆ ਕੇ ਲੋਹਾ ਬਣ ਗਿਆ ਤਾਂ ਪੰਜਾਬ ਦੇ ਪ੍ਰਧਾਨ ਨਾਲ ਕੀ ਰੋਸ ਹੈ ਤੁਹਾਡਾ ਪੰਜਾਬ ਦੇ ਪ੍ਰਧਾਨ ਨਾਲ ਰੋਸ ਹੈ ਵੀ ਇਹ ਕੰਮ ਕਰਨ ਵਾਲੇ ਬੰਦਿਆਂ ਤੋਂ ਨਫ਼ਰਤ ਬਹੁਤ ਕਰਦਾ ਖਾਸ ਕਰਕੇ ਆਪਦੇ ਜ਼ਿਲ੍ਹੇ 'ਚ ਤਾਂ ਬਹੁਤ ਜ਼ਿਆਦਾ ਔਰ ਪੰਜਾਬ ਦੇ ਵਿੱਚ ਜਿਹੜਾ ਇਹਨੂੰ ਪਤਾ ਲੱਗੇ ਲੀਡਰ ਮੇਰੇ ਤੋਂ ਅੱਗੇ ਨਿਕਲ ਸਕਦਾ ਫਿਰ ਉਹਦੇ ਖਿਲਾਫ਼ ਇਹ ਸਾਜ਼ਿਸ਼ਾਂ ਕਰਦਾ ਜਿਵੇਂ ਮੇਰੇ ਨਾਲ ਕੀਤੀਆਂ ਕਿਉਂਕਿ ਮੈਨੇ ਮੈਨੂੰ ਕੀ ਪ੍ਰਧਾਨ ਕਰਕੇ ਨਹੀਂ ਜਾਣਦਾ ਮੈਨੂੰ ਤਾਂ ਉਦੋਂ ਤੱਕ ਦਾ ਜਾਣਦਾ ਜਦੋਂ ਕਾਲਜ ਪੜ੍ਹਦਾ ਸੀ ਫਿਰ ਤੁਹਾਡੀ ਨਿੱਜੀ ਹੋਈ ਹੈ ਤੇ ਨਹੀਂ ਨਿੱਜੀ ਨਹੀਂ ਹੋਈ ਫਿਰ ਦੁੱਖ ਤਾਂ ਹੈ ਨਾ ਵੀ ਤੁਸੀਂ ਕੰਮ ਕਰਨ ਵਾਲਾ ਬੰਦਾ ਮੇਰੇ ਤੋਂ ਪਾਰਟੀ ਦੀ ਕਿੰਨੀ ਹਾਈ ਕਮਾਂਡ ਪਹਿਲਾਂ ਬੈਠੀ ਆ ਪ੍ਰਤਾਪ ਸਿੰਘ ਬਾਜਵਾ ਵਰਗਾ ਨੂੰ ਮੇਰੇ ਬਾਰੇ ਪਤਾ ਹੈ ਗੁਰਕੀਰਤ ਕੋਟਲੀ ਨੂੰ ਮੇਰੇ ਬਾਰੇ ਪਤਾ ਹੈ ਕਮਲਜੀਤ ਬਰਾੜ ਨੂੰ ਮੇਰੇ ਬਾਰੇ ਪਤਾ ਖਹਿਰਾ ਸਾਹਿਬ ਨੂੰ ਮੇਰੇ ਬਾਰੇ ਪਤਾ ਹੈ ਕੁਲਵੀਰ ਜੀਰਿਆਗੜ ਨੂੰ ਪਤਾ ਹੈ ਸੁਖਵਿੰਦਰ ਡੈਣੀ ਨੂੰ ਪਤਾ ਕਿਹੜਾ ਨੇਤਾ ਹੈ ਪੰਜਾਬ ਦਾ ਰਮਿੰਦਰ ਆਮਲਾ ਜੀ ਨੂੰ ਪਤਾ ਹੈ ਜਾਖੜ ਸਾਹਿਬ ਨੂੰ ਪਤਾ ਹੈ ਮਨਪ੍ਰੀਤ ਬਾਦਲ ਨੂੰ ਪਤਾ ਹੈ ਪਰਨੀਤ ਕੌਰ ਜੀ ਨੂੰ ਪਤਾ ਹੈ ਅਜੈਬ ਸਿੰਘ ਭੱਟੀ ਨੂੰ ਪਤਾ ਹੈ ਉਹ ਸਾਰੇ ਕਾਂਗਰਸ ਨਹੀਂ ਸੀ ਨੱਥੂ ਰਾਮ ਜੀ ਨੂੰ ਪਤਾ ਮੈਂ ਬਾਈ ਇਲੈਕਸ਼ਨਾਂ 'ਚ ਕੰਮ ਕਰਕੇ ਦਿਖਾਏ ਮੋਗੇ ਬਾਈ ਇਲੈਕਸ਼ਨ 'ਚ 21 ਦਿਨ ਰਹੇ ਧੂਰੀ ਰਹੇ ਹਾਂ ਅਸੀਂ ਕਿਹੜਾ ਬਾਈ ਇਲੈਕਸ਼ਨ ਸ਼ਾਹਕੋਟ ਗਏ ਹਾਂ ਗੁਰਦਾਸਪੁਰ ਗਏ ਹਾਂ ਕੋਈ ਇਲੈਕਸ਼ਨ ਛੱਡਿਆ ਹੀ ਨਹੀਂ ਕਿਹੜਾ ਇਹੋ ਜਿਹਾ ਕੰਮ ਕਾਕਾ ਬਰਾੜ ਲੱਖੇ ਵਾਲੀ ਨੇ ਕਰਤਾ ਕਿ ਪੰਜਾਬ ਦੇ ਪ੍ਰਧਾਨ ਨੂੰ ਚੰਗਾ ਨਹੀਂ ਲੱਗਿਆ ਅਤੇ ਉਹਨਾਂ ਨੇ ਕਾਰਨ ਦੱਸੋ ਨੋਟਿਸ ਭੇਜਤਾ ਤੁਹਾਨੂੰ ਉਸ ਤੋਂ ਬਾਅਦ ਤੁਸੀਂ ਪਾਰਟੀ ਛੱਡੀ ਮੈਂ 5 ਸਤੰਬਰ ਨੂੰ ਕਾਂਗਰਸ ਪਾਰਟੀ ਦਾ ਆਲ ਇੰਡੀਆ ਦੇ ਵਿੱਚ ਮਹਿੰਗਾਈ ਦੇ ਖਿਲਾਫ਼ ਧਰਨੇ ਸੀ ਡੀਸੀ ਦਫ਼ਤਰ ਦੇ 5 ਦਸੰਬਰ 2022 5 ਸਤੰਬਰ 2022 ਦੀ ਗੱਲ ਜੀ ਉੱਥੇ ਡੀਸੀ ਦਫ਼ਤਰ ਮੁਕਤਸਰ ਸਾਹਿਬ ਦੇ ਸਾਹਮਣੇ ਧਰਨਾ ਲੱਗਿਆ ਮੈਂ ਵੀ ਉੱਥੇ ਪਹੁੰਚਿਆ ਸਾਥੀਆਂ ਸੀ ਮੈਂ ਪਹੁੰਚਿਆ ਅਤੇ ਉੱਥੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਅੱਛਾ ਇਹਦਾ ਮਾਮਾ ਵੀ ਉੱਥੇ ਸੀ ਜ਼ਿਲ੍ਹਾ ਪ੍ਰਧਾਨ ਸੀ ਹਰਚਰਨ ਸਿੰਘ ਮੈਨੂੰ ਮੌਕਾ ਮਿਲਿਆ ਮੈਂ ਬੋਲਦੇ ਨੇ ਕਿਹਾ ਤੁਸੀਂ ਜੀ ਮੈਂ ਕਿਹਾ ਮਹਿੰਗਾਈ ਇੱਕ ਤਰ੍ਹਾਂ ਦੀ ਨਹੀਂ ਹੈ ਤੁਸੀਂ ਇਕੱਲਾ ਸਿਲੰਡਰ ਅਤੇ ਤੇਲ ਦੀਆਂ ਗੱਲਾਂ ਕਰਕੇ ਖਹਿੜਾ ਨਹੀਂ ਛਡਾ ਸਕਦੇ ਸਾਡੀ ਵੀ ਸਰਕਾਰ ਰਹੀ ਹੈ ਸਰਕਾਰਾਂ ਸਾਡੀਆਂ ਵੀ ਰਹੀਆਂ ਠੀਕ ਹੈ ਮੈਂ ਕਿਹਾ ਅੱਜ ਜਿਹੜੇ ਪਿੰਡ ਸੈਂਕੜੇ ਪਿੰਡਾਂ 'ਚ ਪਾਣੀ ਨਾਲ ਫਸਲਾਂ ਡੁੱਬ ਗਈਆਂ ਲੋਕਾਂ ਦੇ ਘਰ ਢਹਿ ਰਹੇ ਆ ਅਤੇ ਆਪਾਂ ਉਹਨਾਂ ਦੀ ਮਦਦ ਕਰਨ ਚੱਲੀਏ ਅੱਜ ਦਾ ਜਿਹੜਾ ਪ੍ਰਸ਼ਾਸਨ ਆ ਉਹਨਾਂ ਦੀ ਗੱਲ ਨਹੀਂ ਸੁਣ ਰਿਹਾ ਮਹੀਨਾ ਮਹੀਨਾ ਹੋ ਗਿਆ ਉਹ ਲੋਕ ਜਾਣਗੇ ਕਿੱਥੇ ਖਾਣਗੇ ਕੀ ਮੈਂ ਕਿਹਾ ਉਹਨਾਂ ਦੀ ਮਦਦ ਕਰਨ ਚੱਲੀਏ ਆਪਣੇ ਨਾਲ ਪਾਰਟੀ ਦੇ 3-3 ਪੀੜ੍ਹੀਆਂ ਤੋਂ ਜੁੜੇ ਲੋਕ ਬੈਠੇ ਆ ਮੈਂ ਕਿਹਾ ਕੋਈ ਪ੍ਰਵਾਹ ਨਹੀਂ ਕੀਤੀ ਮੈਂ ਸ਼ਾਮ ਨੂੰ ਮੇਰੇ ਦੋਸਤਾਂ ਮਿੱਤਰਾਂ ਨਾਲ ਗੱਲ ਕੀਤੀ ਉਹਨਾਂ ਨਾਲ ਹੋਈ ਅਸੀਂ ਆਪਸ ਕੀਤੀ ਅਸੀਂ ਕਿਹਾ ਯਾਰ ਗੱਲ ਕੇ ਆਪਾਂ ਜਾਣਾ ਚਾਹੀਏ ਉਹ ਤੁਸੀਂ ਕਿਹਾ ਕਿ ਤੁਸੀਂ ਆ ਜਾਂਦੇ ਅਸੀਂ ਉੱਥੋਂ ਚੱਲ ਜੋ ਤਿਲ ਫੁੱਲ ਲਿਆ ਉਹਨਾਂ ਲੋਕਾਂ ਲਈ ਲੈ ਕੇ ਅਸੀਂ ਆਪਦਾ ਉੱਥੋਂ ਕੈਂਟਰ ਛੋਟਾ ਹੱਥੀ ਲੈ ਕੇ ਭਰ ਕੇ ਰਾਸ਼ਨ ਦਾ ਅਸੀਂ ਲਖਮੀਰੀਆਂ ਨੇ ਪਿੰਡ ਗਏ ਅਸੀਂ ਜਾ ਕੇ ਉਹਨਾਂ ਜੋ ਕਿ ਹਾਸ਼ਰ ਦੇ ਹਾਲ ਦੇਖੇ ਪਹਿਲਾਂ ਵੀ ਦੇਖਿਆ ਅਸੀਂ ਬਹੁਤ ਮਨ ਨੂੰ ਦੁੱਖ ਲੱਗਿਆ ਸਾਰਿਆਂ ਨੂੰ ਲੱਗਿਆ ਪਿੰਡ ਵਾਲਿਆਂ ਨੂੰ ਐਂ ਲੱਗਿਆ ਜਿਵੇਂ ਕਿ ਫਰਿਸ਼ਤੇ ਆਏ ਆ ਜੇਕਰ ਕੋਈ ਸਾਰ ਲੈਣ ਆਇਆ ਅਸੀਂ ਜਾ ਕੇ ਦੇਖਿਆ ਸੀਗਾ ਇਹਦੇ ਘਰੀ ਲੰਗਰ ਪਾਣੀ ਚਲਾਓ ਰੋਟੀ ਜ਼ਰੂਰੀ ਹੈ ਜਿਹੜਾ ਘਰੇ ਖਾ ਸਕਦਾ ਉਹ ਘਰੇ ਖਾਵੇ ਜਿਹਦੇ ਕੋਲ ਨਹੀਂ ਸਰਦਾ ਉਹ ਇੱਥੇ ਸਾਂਝੇ ਥਾਂ 'ਤੇ ਦਾਣਾ ਮੰਡੀ 'ਚ ਲੰਗਰ ਲਾਓ ਮੁੰਡੇ ਕਲੱਬਾਂ ਵਾਲੇ ਹੁੰਦੇ ਬੀਬੀਆਂ ਹੁੰਦੀਆਂ ਤੁਸੀਂ ਪਕਾ ਲਓ ਦੋ ਵਕਤ ਦੀ ਖਾਓ ਅੱਜ ਕੋਈ ਮੈਨੂੰ ਇੱਕ ਗੱਲ ਨੂੰ ਹੋਰ ਵੀ ਆ ਸਕਦਾ ਠੀਕ ਹੈ ਉਸ ਤੋਂ ਬਾਅਦ ਮੈਂ ਗਿਆ ਮੇਰੇ ਜਾਂਦਿਆਂ ਨੂੰ ਉੱਥੇ ਥਾਣੇ ਦੀ ਗੱਡੀ ਪਹੁੰਚ ਗਈ ਪੁਲਿਸ ਥਾਣੇ ਦੀ ਮੈਂ ਖਿਆ ਮੈਂ ਚਲੋ ਮੁਲਾਜ਼ਮ ਜਾਣਦੇ ਹੁੰਦੇ ਮੈਂ ਖਿਆ ਤੁਸੀਂ ਕਿਵੇਂ ਆਏ ਹੋ ਇੱਥੇ ਆਉਂਦਾ ਜਿਹੜਾ ਕੱਲ੍ਹ ਤੂੰ ਉੱਥੇ ਕੁਛ ਬੋਲ ਕੇ ਆਇਆ ਧਰਨੇ 'ਚ ਆਉਂਦਾ ਸਾਰੀ ਪਾਰਟੀ ਨੂੰ ਅਤੇ ਪ੍ਰਸ਼ਾਸਨ ਨੂੰ ਪਤਾ ਸੀ ਇਹ ਕੁਛ ਕਰੂੰਗਾ ਆਉਂਦਾ ਤੂੰ ਅੱਜ ਜਿਹੜੇ ਪਿੰਡਾਂ 'ਚ ਜਾਣਾ ਸੀ ਸਾਨੂੰ ਪਤਾ ਸੀ 3-4 ਪਿੰਡਾਂ 'ਚ ਇੱਕ ਪਿੰਡ ਜਾਏਗਾ ਉਦੋਂ ਦਾ ਪਤਾ ਜਦੋਂ ਤਾਂ ਲਖਮੀਰਾਂ ਨੇ ਪਹੁੰਚਿਆ ਸਾਰਾ ਕੁਛ ਪਤਾ ਸੀ ਮੈਂ ਕਿਹਾ ਫਿਰ ਆਉਂਦਾ ਹੁਣ ਥੋੜ੍ਹੇ ਚਿਰ ਬਾਅਦ ਇੱਥੇ ਕੈਬਨਿਟ ਮੰਤਰੀ ਬਲਜੀਤ ਕੌਰ ਜੀ ਆ ਰਹੇ ਨੇ ਰਾਸ਼ਨ ਲੈ ਕੇ ਮੈਂ ਕਿਹਾ ਚੱਲ ਸ਼ੁਕਰ ਹੈ ਕਿਸੇ ਨੂੰ ਫਿਕਰ ਤਾਂ ਹੋਇਆ ਸਾਡੇ ਕਹਿਣ ਨੂੰ ਠੀਕ ਹੈ ਮੈਂ ਪਿੰਡ ਵਾਲਿਆਂ ਨੂੰ ਕਿਹਾ ਮੈਂ ਕਿਹਾ ਕਿਸੇ ਨੇ ਕੁਛ ਨਹੀਂ ਬੋਲਣਾ ਜੋ ਵੀ ਆਵੇ ਤੁਸੀਂ ਅੱਜ ਦੁਖੀ ਹੋ ਤੁਹਾਡੇ ਨਾਲ ਕੋਈ ਖੜਨਾ ਚਾਹੀਦਾ ਜਿਹੜਾ ਵੀ ਆਵੇ ਉਹਦਾ ਸਤਿਕਾਰ ਕਰਿਆ ਜੇ ਬਸ ਕੋਈ ਆਈ ਜਾਵੇ ਤੁਹਾਡੇ 4-4 ਮਹੀਨੇ ਪਾਣੀ ਨਹੀਂ ਜਾਣਾ ਜਿਹੜੇ ਹਾਲਾਤ ਹੋਏ ਪਏ ਆ ਸਹੀ ਜ਼ਮੀਨਾਂ 'ਚ ਫਿਰ ਜਾ ਕੇ ਹੋਇਆ ਅਤੇ ਮੈਂ ਚਲੋ ਉੱਥੇ ਇੱਕ ਮੁੱਖ ਮੰਤਰੀ ਸਾਹਿਬ ਨੂੰ ਉਸ ਦਿਨ ਮੈਂ ਬੇਨਤੀ ਕੀਤੀ ਸੀ ਮੰਚ ਤੋਂ ਖੜ ਕੇ ਮੈਂ ਕਿਹਾ ਜੀ ਅਸੀਂ ਸਰਪੰਚ ਵੀ ਰਹੇ ਹਾਂ ਮੈਂਬਰ ਵੀ ਰਹੇ ਹਾਂ ਸਾਰਾ ਕੁਛ ਸਿਆਸਤ ਲਿਖਿਆ ਮੈਂ ਕਿਹਾ ਨਰੇਗਾ ਦਾ ਪੈਸਾ ਇਹਨਾਂ ਪਿੰਡਾਂ ਦੇ ਲੇਬਰਾਂ ਦੇ ਬਿਨਾਂ ਕੰਮ ਕਰਾਇਆ ਤੋਂ ਇਹਨਾਂ ਦੇ ਖਾਤਿਆਂ 'ਚ ਪਾ ਦਿਓ ਇਹਨਾਂ ਨੂੰ ਹੋਰ ਵੀ ਮਜਬੂਰੀਆਂ ਘਰਾਂ ਦੀਆਂ ਜ਼ਰੂਰੀ ਲੋੜਾਂ ਕਿਸੇ ਦੀ ਦਵਾਈ ਬੂਟੀ ਵੀ ਚੱਲਦੀ ਆ ਕਿਸੇ ਨੇ ਆਪਦੀ ਧੀ ਧਿਆਣੀ ਕੋਲ ਵੀ ਜਾਣਾ ਕਿਸੇ ਨੇ ਆਪਦੇ ਰਿਸ਼ਤੇਦਾਰ 'ਚ ਵੀ ਜਾਣਾ ਇਹ ਕਿੱਥੋਂ ਕਰਨਗੇ ਪੈਸਾ ਜਦੋਂ ਪਿੰਡ 'ਚ ਸਾਰੇ ਪਿੰਡ ਹੀ ਡੁੱਬ ਗਏ ਉਹ ਮੇਰੀ ਵੀਡੀਓ ਕਮਲਜੀਤ ਬਰਾੜ ਨੇ ਕਿਤੇ ਸੁਣ ਲਈ ਲਾਈਵ ਹੋਇਆ ਸੀ ਮੈਂ ਉਹਨੇ ਮੈਨੂੰ ਦੇਖਿਆ ਅਤੇ ਪੁੱਛਿਆ ਮੈਨੂੰ ਉਹਦਾ ਸੱਚੀ ਆਦ ਦਿਖਾਇਆ ਪਾਣੀ ਮੈਂ ਕਿਹਾ ਜੀ ਬਹੁਤ ਹਾਂ ਤੂੰ ਗੱਲ ਵੱਡੀ ਕੀਤੀ ਆ ਸਹੀ ਗੱਲ ਹੈ ਪਿੰਡਾਂ ਦੀਆਂ ਹੱਦਾਂ ਹੀ ਜਦੋਂ ਖਤਮ ਹੋ ਗਈਆਂ ਸਹੀ ਅਤੇ ਨਰੇਗਾ ਵਾਲੇ ਬੰਦੇ ਕੰਮ ਕਿੱਥੇ ਕਰਨਗੇ ਨਰੇਗਾ ਦਾ ਕਾਨੂੰਨ ਇਹ ਕਹਿੰਦਾ ਵੀ ਤੁਸੀਂ ਪਿੰਡ ਦੀ ਹੱਦ ਤਾਂ ਜਿਹੜੀਆਂ ਹੱਦਾਂ ਨੇ ਉੱਥੇ ਕੰਮ ਕਰ ਸਕਦੇ ਸਹੀ ਹੱਦਾਂ ਖਤਮ ਹੋ ਗਈਆਂ ਸੀ ਮੈਂ ਤਾਂ ਇਹ ਵੀ ਕਹਿਤਾ ਸੀ ਮੈਂ ਕਿਹਾ ਚਲੋ ਕਿਤੇ ਇਹਨਾਂ ਤੋਂ ਹੋਰ ਕੰਮ ਕਰਾ ਲਓ ਇਹ ਤਾਂ ਕੰਮ ਕਰਨ ਨੂੰ ਵੀ ਤਿਆਰ ਹੈ ਠੀਕ ਹੈ ਉਸ ਚੀਜ਼ ਦਾ ਉਹਨੇ ਦੇਖ ਕੇ ਮੈਨੂੰ ਕਿਹਾ
तीन चार दिन बाद वह आ गए उदों पट्ठे आते सके लोगों के पशुओं वास्ते बहुत दानी लोग पे है साढ़ा तो पंजाब ही दानियां का उन्होंने पट्ठे भेजा कर मैं देखा करा जाके मैं मुंडे पूछा करा वो आंदे भाई पट्ठे ले आते लिस्टा बन दी फलाने इन्ने पशु इन्ने लैके जाऊ मैं खैर किधर चक्कर च पा छे कुत्ता बेचारा के वक्त आया वै वो घरे ले आते फिर ले आके कुतरते वो इंजन इंजन कुतरने पाने फिर ही लगता मैं क्या चलो किसी बंद ने कहा यार तू चंगा काम कर रहा मैं वो एफ सी डोर जैतो वाले उन्हों का काम है जनरेटर का मैं उतो एक जनरेटर खरीदया खरीद के तो मैं उस पिंड जो बराड़ साहब आए उन्होंने दवाया दवाया तो मैं पिंड वाले कहा मैं क्या जिनी लड़ होंगी कुतरे कतरा ही लै जा करो इतों वो तो मशीन पर सी आधुनिक आदि अचक तो उ कुंडी लाती उन्होंने पिंड वाले तो उतो कुतरे कतरा ही लै जा कर तो ये सारे काम तो ये काम ठीक है चंगा तो प्रधान की तकलीफ हुई नहीं तो उद तकलीफ की हुई उस तो बाद कितने कमल जी दीडियो खहरा साहब ने देख ली वो किसान सैल दे खेत मजदूर सैल दे पार्टी हाईकमांड ने इंडिया का चेयरमैन लाया वो फर्ज बनता ना उन्हें देखा उन्हें दुख होया खहरा साहब उन्हें कमल जी कॉल की कहता कि पिंड फिरते कितने अपने कहता जी मुकतसर जिले के पिंड कहता मैं उड़ीसा तो मैं तीन चार दिन च आना उन्हें आपकी ड्यूटी समझी भी मैं किसान खेत मजदूर सैल का चेयरमैन हाँ कांग्रेस का इंडिया का तो उत्थे किसान खेत मजदूर की हो जाता है वह आए जो आए उन्हें पता लग्या मैं पिंड स्नेह लाए भागसर गए गंदर गए शेरे वाला गए खुनन कल गए खमीरन गए मिडे गए ठीक है किन्ने पिंड जिन्ना टाइम से उन्होंने को वक्त सगा पिंड होर ही बहुत डुबे पे भंग चली पिंड भी डुबे पाया उस होया इन्हें साढ़े अजे इलैक्शन लड़े कांग्रेस पार्टी वालों हल्का इंचार्ज है उन्होंने कहा भी तू फोन कर खहरा साहब न भी तुम्हें नहीं आना काका मेरे तो बहर होकर काम करता अच्छा उन्होंने फोन करता कहते भी तुम मैं ए दसो मैं थोड़े किसी सज्जन को कोई वर्कर वो को पहला जा आऊँगा वो मगरों जा उड़ूंगा उन्हें फिर दसिया इस बंद ने ईरखालू है पूरा कहते भी मैंने तो खैरा सुनेगा फिर इन्हें फोन लाया कहता खैरा साहब मैनू उदा फोन आया हल्का इंचार्ज का मलोट वाले का मलोट वाली मैडम का भी तुम उ जा रहे हो ना जाओ जी जो वो ही नाराज है तो तुम उसे की करना उन्होंने इनू कहा मैं तेरे नानकों के घर पहला जा जाऊँगा चाह पी आऊँगा होर किसी दस कि जाना पर मैं जाऊँगा जरूर अच्छा वो आए उन्होंने बहुत तकलीफ हुई मैं काम कि कर रहा पार्टी का वो कौन पार्टी के लीडर आए थे सारे जे तुम नहीं आ सकते किसी के जा सकते दुख च आ कम लिए तो जो कि होर आ रहा तुम जैलसी हो रही है तुम कह रहे हो राहुल गांधी इतों तक नहीं पता लगे कि कुछ हो जाता वो तो यही तो कह रहे हैं जो आके चल दो काम ही कर देंदा साढ़े अर्ग नहीं गए यात्रा सू गुस्से नहीं गए तो दो काम तो कर लेंदा एक झंडा जे फड़ के कोई दस किलोमीटर कौम का चल लेंदा तो की हो रहा सारे इन्ने दिन की यात्रा तुम तिरंगा ही चक्की फिरते हो जो पंजाब च आके लोगों के मन में शांति देनी है चक के तो वेखो मेरे आप के घर भी लगे बहुत लोगों ने झंडे लाए तिरंगा भी लाया केसरी भी लाया तो फिर असं गलत कितने तो फिर वह बंद ने आके क्यों क्या तो फिर जो दरबार साहब मत्था टेकन गए ने तो अकाल तख्त साहब तो कह के दो शब्द अगर कह दोगे तो पंजाबियों के मनों शांति मिल जाऊगी तो फिर कि गल है एक गल बिल्कुल तुम विस्थार के जो सू काका बराड़ लखे वाली दसी भी आखिर इन्हों की पंजाब के प्रधान राजा वड़िंग के नाल खड़की क्यों तो इन्होंने पार्टी छड़ी क्यों सोशल मीडिया से वीडियो वायरल आ भी काका बराड़ लखे वाली कांग्रेस के एक जो है जिला परिषद मैंबर ने एक्टिव मैंबर ने वर्कर ने पार्टी का झंडा मफलर टिक्का पिक्का काफ़ी कुछ वाहवा संद सप्पा जो इकट्ठा करके साड़ दिता है बहुत औखा तुम क्या भी उत्थे इन्होंने केसरी झंडा नहीं चुके एक मैं थोड़ा पूछना चाहता तुम कांग्रेस कदों ज्वाइन की मैं तो बचपन जमे कांग्रेस तुम कांग्रेस जमे हो तो जन्म कदों का मेरा जन्म असली जन्म है सही है 29/8/1975 का जन्माष्टमी वाले दिन 1975 का तुम्हारा जन्म 1984 के श्री अकाल तख्त साहब से हमला होंगे उदो तुहाडी उम्र जी 9-10 साल होनी है हालांकि तुसी उदो बिल्कुल बेसुरत न्याणे तो नहीं पर बालक जरूर होवोगे 1990-94 के पार्टी के बेअंत मुख्यमंत्री ने पंजाब के मुंडियां नूं कोह कोह के मारिया जी शरेआम पंजाब के मुंडियां का जिहड़ा शिकार खेडिया गया उदो तुहानूं कांग्रेस पार्टी माड़ी ना लगी जदों राजा वड़िंग दे तुहानूं थोड़ा जिहा डीफेम कर दिता जां तुहाडी जिहड़ी गल ना सुणी उदो तुहानूं कांग्रेस पार्टी माड़ी लगदी है जसवीर जी ये गल दा ना मैं मकौमी इंसाफ मोर्चे ते मैनू मंच तो बोलन दा मौका मिलिया मैं ये गल्लां उत्थे शेयर करके आया भी 50% कसूर हुंदा गा पोलिटिकल लोकां दा सरकार गद्दियां ते बैठे दा 50% सरकूर जिहड़ा कसूर है वो IAS IPS अफसरां हुंदा जिहड़े उस समें दे उहनां गद्दियां ते बैठे हुंदे ने पंजाब उह चलाउंदा कौन है सरकारां
मैं तो देखे ना सारा कुछ ने बड़े बड़े लीडर नाल रहे बड़ा सत्कार मिले। मैं जगमीत सिंह बराड़ नाल भी बहुत काम किया है, बहुत लीडर नाल जिंदगी च काम किया है। मैं देखिया भी वह करके भी जदों होया 84 साल, चलो वो तो मैं कॉन्वेंट स्कूल च पढ़ता सी, होस्टल सीगा सी, बच्चे सीगे उदों, कोई आ मीडिया नहीं हुंदा सी, खबरां खुबरां कुछ भी नहीं पता लगता सीगा, ठीक है। तो फिर अवेयरनैस किवें आउंदी, इह अवेयरनैस तां जदों आई आ हुण आई आ ना, जदों पर जिन्ना च आउणी सी अवेयरनैस उदों ही आ गई सी, उन्होंने दस्सता सी भी असीं कौण आ। तो मैनूं इह लगदा वी तुसीं अज, चलो उदों दी गल छड्ड, अज तुसीं की सोचदे 1984 दे हमले बारे, मुख्यमंत्री बेंत वल्लों जिहड़ियां उस वक्त पंजाब दे विच जिहड़ा नौजवान गायब किए गए भाई जसवंत सिंह खालड़ा उनकी लिस्ट बनाते हैं, तुम उस बारे की सोचते? मैं पहली गल तो 84 के दौर बहुत ही सारी उम्र रही दुनिया तक वो दाग रहना है, पर जिन्होंने किया उस समय के प्रधानमंत्री इंदिरा गांधी होर ने उन्होंने भुगत्या। मैं ये भी सुनया किताबों च पढ़िया भी उन्होंने ये काम करने लिए उकसाया गया वर्ल्ड लेवल तो, ठीक है, वो नहीं चाहते सी, जे होया तो उन्होंने कहा गया भी सिक्योरिटी के विचों दो से कढ़ दो, उन्हें कहा नहीं मैं कढ़ गया, ठीक है। वह होया वाहगुरु करा विधियां बना, ठीक है। उस तो बाद की होंगे राजीव गांधी जी ने होया, ठीक है, उन्होंने होर चल देखो जिहड़े बंदे उन्होंने सज़ा हुई कि उन्होंने सज़ा पूरी होने बाद मैं सवाल करना थोड़ा ਤੁਹਾਡਾ ਇੰਦਰਾ ਗਾਂਧੀ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਕੀਤਾ, ਨਤੀਜੇ ਸਾਹਮਣੇ। ਰਾਜੀਵ ਗਾਂਧੀ ਨੇ ਕਿਹਾ ਵੱਡਾ ਦਰਖਤ ਹਿਲਦਾ ਤਾਂ ਧਰਤੀ ਡਿੱਗਦਾ ਤਾਂ ਧਰਤੀ ਹਿਲਦੀ ਹੈ, ਨਤੀਜੇ ਸਾਹਮਣੇ ਆ। ਤਾਂ ਮਤਲਬ ਤੁਹਾਨੂੰ ਉਦੋਂ ਪਾਰਟੀ ਚੰਗੀ ਲੱਗਦੀ ਰਹੀ ਜਦੋਂ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ, ਸਿੱਖ ਇੱਕ ਬੜਾ ਸਾਊ ਜਿਹਾ ਸਿੱਖ ਆ ਜਿਹੜਾ ਮਤਲਬ ਉਹ ਜਿਹੜਾ ਉਹਨੂੰ ਉਹ ਤੋਂ ਮਾਫ਼ੀ ਮੰਗਾ ਲਈ ਜਾਂਦੀ ਵੀ ਹਾਂਜੀ ਹਮ ਮਾਫ਼ੀ ਚਾਹਤੇ ਹੈ, ਸਿੱਖਾਂ ਨਾਲ ਹੀ ਧੱਕਾ ਹੋਇਆ, ਸਿੱਖ ਤੋਂ ਮਾਫ਼ੀ ਮੰਗਾਤੀ ਆ, ਉਦੋਂ ਤੁਹਾਨੂੰ ਨਹੀਂ ਲੱਗਿਆ ਪਾਰਟੀ ਬੜੀ ਬਗੈਰਤ ਜੀ ਹੈ, ਸਿੱਖਾਂ ਤੋਂ ਮਾਫ਼ੀ ਮੰਗਾਈ ਜਾਂਦੀ ਹੈ? ਤੁਹਾਨੂੰ ਉਦੋਂ ਲੱਗਿਆ ਜਦੋਂ ਰਾਜਾ ਵੜਿੰਗ ਤੁਹਾਨੂੰ ਡਿਫੇਮ ਕਰਦਾ? ਨਹੀਂ ਨਹੀਂ, उस गल ना तो मैं है नहीं, मैं इस गल ना नहीं है, मैं इस बंदे तो बहुत चंगी तरह जानता, पंजाब के लोग साढ़े मुक्तसर जिले के बोलों बहुत चंगी तरह जानते हैं। मैं अवेयरनेस वाहेगुरु ने कदों सेवा लेनी है ये बंदे दे वास च नहीं है। असी उदों हो सकता आपके किधर दुनिया के मस्त रहिंदे, असी होस्टलों पढ़िया, मैं मेरे माँ प्यो ने मैं बहुत चंगी तमीज दवाई है। मैं 1993 डी ए वी कॉलेज हपुर होस्टल पढ़िया, सानू आई नहीं पता दिन कदों चढ़ गया, शिप कदों गया, इन्होंने गलों वाली ध्यान ही नहीं करते, राजनीति गल नहीं करते हुए जो थोड़ा दिन तो रात का पता नहीं लगता, उदो पता पंजाब के मुंडे पंजाब की आजादी वास्ते लड़ रहे हैं। दस रहे भी उदों ये एरिया सीगा छांसी, जिहड़े एरिया दे विच ज़्यादा लोग उदों सी धार्मिक ख्यालां दे सी, वो अमृतधारी सी, उन पढ़े लिखे लोग सी, एजुकेटड लोग सी, वो कोई अनपढ़ लोग नहीं चले सी, साढ़े उत्थे एरिया जिहड़े एरिया च असीं रहे सी उत्थे उह जिहा माहौल ही नहीं सी, ना उदों कोई खबरां ते ना कुछ, उही तां गल आ गई जदों पता ही नहीं किसे चीज़ दा लगूगा तां सीवियर। मैं हजे भी मानदा किसान अंदोलन ने बहुत दुनिया अवेयरनैस करती, और इस बंदे दी मैं तुहानूं इह दस्सण लग्गा जिहड़ा इहदा फ्यूचर है भविख है, मैं उह देखी बैठा दा की है, जिस दिन किते वी कोई इलैक्शन लड़ूगा जो कम इस इंसान ने, ठीक है, हरकत कीती है, मैं कहूँगा अकिरत कण, अकिरत कण कम इहने कीता सिद्धू मूसेवाला साहब नाल, ਉਹਨੂੰ ਨਾਲ ਲੈ ਕੇ ਵਰਤਿਆ ਦੋਦੇ ਵਾਲੀ ਰੈਲੀ ਦੇ ਵਿੱਚ ਲੈ ਕੇ ਆਇਆ ਉਹਨੂੰ ਇਕੱਠ ਕਰਕੇ, ਜਦੋਂ ਕੈਬਨਿਟ ਮੰਤਰੀ ਸੀ ਲੱਤਾਂ ਮਾਰ ਮਾਰ ਕਹਿੰਦਾ ਸੀ ਐਸੀ ਕੀਤਾ ਐਸੀ ਅਤੇ ਤੇਰੀ ਐਸੀ ਕੀਤੀ ਸੀ, ਉਦੋਂ ਪਰਮਾਤਮਾ ਲਿਖੀ ਜਾਂਦਾ ਸੀ, ਜਦੋਂ ਪਰਮਾਤਮਾ ਕਿਸੇ ਬੰਦੇ ਨੂੰ ਜਦੋਂ ਫੇਲ ਕਰਨਾ ਹੁੰਦਾ ਤਾਂ ਉਹ ਚੰਗੇ ਗੁਣ ਕੱਢਣੇ ਸ਼ੁਰੂ ਕਰ ਦਿੰਦਾ, ਇਹਦੇ 'ਚ ਸਾਰੇ ਚੰਗੇ ਗੁਣ ਕੱਢ ਲਏ ਆ, ਉਹ ਸਾਰੇ ਲੋਕਾਂ ਨੂੰ ਪਤਾ ਸਿੱਧੂ ਮੂਸੇਵਾਲ ਦੇ ਵਰਲਡ 'ਚ ਫੈਨ ਬੈਠੇ ਆ, ਤੁਸੀਂ ਦੇਖੀ ਜਾਇਆ ਜੇ ਸਮਾਂ ਆਊਗਾ ਜਿਹਦੇ ਲੈਕਸ਼ਨ ਉਹ ਲੋਕਾਂ ਨੇ ਆ ਕੇ ਸਵਾਲ ਜਵਾਬ ਕਰਨੇ ਨੇ। ਪਰ ਉਹਦੇ ਪਿਤਾ ਨੇ ਪਿਛਲੇ ਦਿਨ ਨਾ, ਕਿਉਂਕਿ ਕਮਲਜੀਤ ਸਿੰਘ ਬਰਾੜ ਦੀ ਵੀ ਤੁਸੀਂ ਗੱਲ ਕੀਤੀ ਸੀ, ਕਮਲਜੀਤ ਸਿੰਘ ਬਰਾੜ ਨੇ ਇੱਕ ਬੜਾ ਵੱਡਾ ਇਲਜ਼ਾਮ ਲਾਇਆ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ 'ਤੇ ਵੀ ਪੈਸੇ ਇਹਨਾਂ ਨੇ ਮੂਸੇਵਾਲ ਤੋਂ ਲਏ ਸੀਗੇ, ਸ਼ਾਇਦ 10 ਕਰੋੜ ਤੋਂ ਉੱਤੇ ਜਾਂ ਪੂਰੀ ਅਮਾਊਂਟ ਨਹੀਂ, ਮੈਨੂੰ ਅਮਾਊਂਟ ਫਿਗਰ ਨਹੀਂ ਯਾਦ। ਤਾਂ ਉਹਦੇ ਪਿਤਾ ਨੇ ਇਸ ਗੱਲ ਨੂੰ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹ ਇਨਕਾਰ ਕਰਤਾ ਸੀ ਵੀ ਨਹੀਂ ਅਜਿਹੀ ਗੱਲਬਾਤ ਹੋਈ, ਤਾਂ ਉਹਦਾ ਪਰਿਵਾਰ 'ਤੇ ਕਹਿ ਰਿਹਾ ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਕਹਿ ਰਹੇ ਉਹਨੂੰ ਵਰਤਿਆ ਹੈਗਾ ਇਸ ਤਰ੍ਹਾਂ ਦੀ ਗੱਲਬਾਤ? ਉਹ ਜਿਸ ਤਰ੍ਹਾਂ ਦਾ, ਮੈਂ ਪਹਿਲੀ ਗੱਲ ਤਾਂ ਉਸਦੇ ਪਰਿਵਾਰ ਦਾ ਧੰਨ, ਉਹ ਪਰਿਵਾਰ ਧੰਨ, ਮਾਤਾ ਦੇ ਧੰਨ, ਪਿਤਾ ਜਿਹੜੇ ਐਡਾ ਜੀਰਾ ਲੈ ਕੇ ਅੱਜ ਵੀ ਲੜਾਈਆਂ ਲੜੀ ਜਾਂਦੇ ਆ, ਠੀਕ ਹੈ, ਉਹ ਸਮਝਦੇ ਆ ਵੀ ਅਸੀਂ ਇਸ ਬੰਦੇ ਦੇ ਖਿਲਾਫ਼ ਗੱਲਾਂ ਕਰਕੇ ਕਰਨਾ ਹੀ ਕੁਛ ਨਹੀਂ, ਉਹਨੂੰ ਪਤਾ ਵਾਹਿਗੁਰੂ ਨੇ ਜਿਹੜਾ ਕਰਨਾ ਇਹ ਤਾਂ ਹੈ ਹੀ ਇਹੋ ਜਿਹਾ, ਠੀਕ ਹੈ। ਉਸ ਬੰਦੇ ਨੇ ਜਦੋਂ ਇਲੈਕਸ਼ਨ ਹਾਰਦਾ, ਜਿੱਥੋਂ ਤੱਕ ਤਾਂ ਮੈਨੂੰ ਪਤਾ, ਠੀਕ ਹੈ, ਕਿਸੇ ਰਾਹੀਂ ਜਿਵੇਂ ਪਤਾ ਵੀ ਲੱਗਦਾ, ਉਸ ਬੰਦੇ ਨੇ ਨਵਜੋਤ ਸਿੰਘ ਸਿੱਧੂ ਕੋਲ ਜਾ ਕੇ ਦੱਸਿਆ ਵੀ ਇਸ ਬੰਦੇ ਨੇ ਇਲੈਕਸ਼ਨ ਦੌਰਾਨ ਮੇਰੇ ਨਾਲ, ਥੋੜ੍ਹਾ ਬੰਦੇ ਦਾ ਨਾਮ ਲੈ ਦਿਓ, ਉਲਝਣ ਪੈ ਜਾਣੀ ਹੈ। ਨਹੀਂ, ਮੈਂ ਕਿਹਾ ਸਿੱਧੂ ਮੂਸੇਵਾਲਾ ਖੁਦ ਗਿਆ ਨਵਜੋਤ ਸਿੰਘ ਸਿੱਧੂ ਕੋਲ, ਅੱਛਾ, ਇਲੈਕਸ਼ਨ ਹਾਰਨ ਤੋਂ ਬਾਅਦ ਜੋ ਪਾਰਟੀ ਹਾਰ ਜਾਂਦੀ ਹੈ, ਉਹਨੇ ਕਿਹਾ ਵੀ ਇਸ ਇਨਸਾਨ ਨੇ ਮੇਰੇ ਨਾਲ ਆ ਕੁਛ, ਕਿਹੜੇ ਇਨਸਾਨ ਨੇ? ਇਹ ਪ੍ਰਧਾਨ ਨੇ ਇਸ ਨੇ, ਠੀਕ ਹੈ, ਇਹ ਐਡਾ ਮਤਲਬ ਬੰਦਾ। ਉਸ ਤੋਂ ਬਾਅਦ ਜਦੋਂ ਜਿੱਤ ਗਿਆ, ਇਹ ਆਪਦੇ PA ਤੋਂ ਫੋਨ ਲਵਾਉਂਦਾ ਸਿੱਧੂ ਮੂਸੇਵਾਲ ਸਾਹਿਬ ਨੂੰ ਵੀ ਹਲਕੇ 'ਚ ਸੰਗਤ ਦਾ ਧੰਨਵਾਦ ਕਰਨਾ, ਤੂੰ ਆ ਕੇ ਪ੍ਰੋਗਰਾਮ ਕਰਨਾ। ਉਹ ਹੈਰਾਨ ਰਹਿ ਗਿਆ
ਵੀ ਇਹ ਬੰਦਾ ਜਿੱਤ ਕੇ ਤੇ ਐਡੇ ਹਕਾਰ ਚ ਆ ਗਿਆ, ਇਹਨੂੰ ਐ ਨਹੀਂ ਪਤਾ ਵੀ ਸਿੱਧੂ ਮੂਸੇ ਵਾਲਾ ਕੌਣ ਹੈ, ਵੀ ਤੇਰੇ ਜੋਗਰਾ ਹੋ ਤੂੰ ਕੀ ਹੈ, ਤੂੰ ਇੱਕ ਧੋਖੇਬਾਜ਼ ਤੇ ਕਰਪਟ ਬੰਦਾ ਹੈ। ਉਹ ਬੰਦੇ ਨੂੰ ਦੁਨੀਆ ਪੁੱਛਦੀ ਹੈ, ਦੋ ਦੋ ਸਾਲ ਦੇ ਬੱਚੇ ਉਹਦੇ ਗਾਣੇ ਸੁਣਦੇ, ਹੋਰ ਕਿਸੇ ਦਾ ਗਾਣਾ ਸੁਣ ਕੇ ਨਹੀਂ ਰਾਜੀ। ਤੂੰ ਸੋਚ ਤਾਂ ਸਹੀ ਤੂੰ ਕੀ ਕੀਤਾ। ਉਹ ਬੰਦੇ ਚਲੋ ਉਸ ਤੋਂ ਬਾਅਦ ਵਕਤ ਆਇਆ, ਸਿੱਧੂ ਸਾਹਿਬ ਜੇਲ੍ਹ ਵਾਲੇ ਪਾਸੇ ਚਲੇ ਗਏ, ਉਹਦੇ ਨਾਲ ਉਹ ਕੁਛ ਹੋ ਗਿਆ, ਉਹ ਗੱਲਾਂ ਰਾਜ ਦੱਬੇ ਰਹਿ ਗਏ। ਉਹ ਬਾਹਰ ਆਉਣੇ ਆ, ਉਹ ਬੰਦੇ ਆਉਣੇ ਆ ਜਿਹਨਾਂ ਜਿਹਦੇ ਸਿੱਧੂ ਮੂਸੇਵਾਲ ਦੇ ਨਾਲ ਸੀ, ਜਿਹਨਾਂ ਦੇ ਸਾਹਮਣੇ ਉਹਨੇ ਦੱਸਿਆ ਉਹ ਇਕੱਲਾ ਨਹੀਂ ਸੀ ਕੋਈ, ਵੀ ਤੂੰ ਉਹ ਦੇ ਗਿਆ, ਤੇਰੀਆਂ ਸਾਰੀਆਂ ਗੱਲਾਂ ਮੰਨੀ ਗਿਆ। ਇਹ ਗੱਲਾਂ ਸੱਚੀਆਂ ਨੇ ਜਾਂ ਬਣੀਆਂ ਬਣੀਆਂ? ਬਿਲਕੁਲ ਸੱਚੀਆਂ ਨੇ, ਸਾਹਮਣੇ ਆਉਣੀਆਂ ਸਮਾਂ ਆਉਣ ਤੇ। ਸਬੂਤ ਵੀ ਹੋਣਗੇ ਨਾ? ਸਾਰੇ ਹੋਣਗੇ, ਉਹ ਬੰਦੇ ਬੋਲਣਗੇ, ਸਮਾਂ ਆਊਗਾ। ਉਹ ਮਾੜਾ ਜਿਹਾ ਹਾਈਕਮਾਂਡ ਲਾ ਕੇ ਤਾਂ ਵੇਖੇ ਇਹਨੂੰ, ਇਹਦੇ ਇਹੋ ਜਿਹੇ ਰਾਜ ਲੋਕਾਂ ਨੇ ਕੱਢਣੇ, ਅਸੀਂ ਦੇਖੀ ਜਾਇਆ ਜੀ। ਇੱਕ ਗੱਲ ਹੋਰ ਆ, ਤੁਸੀਂ ਕਹਿੰਦੇ ਵੀ ਇਹਦੀਆਂ ਕਰਤੂਤਾਂ ਬੜੀਆਂ, ਮਾੜੇ ਕੰਮ ਬੜੇ ਆ, ਪਰ ਦੇਖੋ ਹਾਈਕਮਾਂਡ ਨੇ ਇਹਨੂੰ ਐਡਾ ਵੱਡਾ ਮਾਣ ਦਿੱਤਾ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਕਈ ਗੁਣਾ ਸੀਨੀਅਰ ਜਿਹੜੇ ਬਜ਼ੁਰਗ ਪੰਜਾਬ ਦੀ ਕਾਂਗਰਸ ਦੇ ਵਿੱਚ ਬੈਠੇ ਨੇ, ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੰਜਾਬ ਦਾ ਮੁਖੀ ਥਾਪਿਆ ਵੀ ਤੂੰ ਭਾਈ ਪੰਜਾਬ ਸਾਹਿਬ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ ਵੀ ਪਾਸੇ ਲਾ ਤਾ, ਜਿਨ੍ਹਾਂ ਨੇ 100 ਦਿਨਾਂ ਦੇ ਵਿੱਚ ਬੜੇ ਇਸ ਤਰ੍ਹਾਂ ਦੇ ਕੰਮ ਕੀਤੇ ਵੀ ਸੈਂਟਰ ਸਰਕਾਰ ਵੀ, ਸੈਂਟਰ ਦੀਆਂ ਏਜੰਸੀਆਂ ਵੀ, ਸੋ ਕਾਲਡ ਰਾਸ਼ਟਰਵਾਦੀ ਵੀ ਕਹਿੰਦੇ ਯਾਰ ਕਿਆ ਬਾਤ, ਪੰਜਾਬ ਦਾ ਮੁੱਖ ਮੰਤਰੀ ਐਡਾ ਕੱਬਾ, ਮਤਲਬ ਉਹਨਾਂ ਸਾਰਿਆਂ ਨੂੰ ਛੱਡ ਕੇ ਅਤੇ ਉਹਨਾਂ ਨੇ ਯਕੀਨ ਕੀਤਾ। ਤੁਸੀਂ ਕਹਿ ਰਹੇ ਹੋ ਬੰਦਾ ਬੜਾ ਮਾੜਾ, ਹਾਈ ਕਮਾਂਡ ਨੂੰ ਬਣਾਉਣਾ ਕੋ ਪਿਆ ਚੰਨੀ ਨੂੰ। ਇਹ ਗੱਲ ਸਨ 2006 ਦੇ ਵਿੱਚ ਜਗਮੀਤ ਸਿੰਘ ਬਰਾੜ ਨੇ ਮੁਕਤਸਰ ਦੀ ਧਰਤੀ ਤੇ ਆ ਕੇ ਗਾਂਧੀ ਚੌਂਕ 'ਚ ਰੈਲੀ ਦੌਰਾਨ ਕਹੀ ਸੀ ਸ਼ਮਸ਼ੇਰ ਸਿੰਘ ਦੂਲਾ ਨੂੰ ਲੈ ਕੇ, ਵੀ ਪੰਜਾਬ ਦਾ ਮੁੱਖ ਮੰਤਰੀ ਇੱਕ ਦਲਿਤ ਕਿਉਂ ਨਹੀਂ ਬਣ ਸਕਦਾ, ਇੰਨੇ ਸਾਲ ਲੱਗੇ ਪਾਰਟੀ ਨੂੰ ਦਲਿਤ ਮੁੱਖ ਮੰਤਰੀ ਬਣਾਉਣ ਲਈ। ਇਹ ਚੀਜ਼ਾਂ ਰਿਕਾਰਡ 'ਚ ਪਈਆਂ, ਠੀਕ ਹੈ। ਤੁਸੀਂ ਇਹਦੀ ਗੱਲ ਲੈ ਲਓ, ਆ ਮੈਂ ਤਾਂ ਬਾਹਲੀ ਗੱਲ ਕਰਾਂ। ਹਾਈ ਕਮਾਂਡ ਨੂੰ ਕੀ ਨਹੀਂ ਪਤਾ ਇਹਦੇ ਕੋਲ ਸ਼ੈਲਰ ਕਿਵੇਂ ਬਣ ਗਏ, ਇਹ ਸ਼ੈਲਰਾਂ ਦਾ ਮਾਲਕ ਕਿਵੇਂ ਬਣ ਗਿਆ, ਠੀਕ ਹੈ। ਭਾਰਤ ਭੂਸ਼ਣ ਆਸ਼ੂ ਜੀ ਮੰਤਰੀ ਸੀ, ਸਾਰਾ ਮਹਿਕਮਿਆਂ ਨੇ ਚਲਾਇਆ, ਕਿੰਨੀ ਕਰਪਸ਼ਨ ਕੀਤੀ ਹੋਊਗੀ ਸੋਚ ਕੇ ਤਾਂ ਦੇਖੋ। ਜੇ ਇੰਨੀ ਕਰਪਸ਼ਨ ਕੀਤੀ, ਦੇਖੋ ਪੰਜਾਬ ਦੇ ਵਿੱਚ ਆਪਦੀ ਸਰਕਾਰ ਹੈ, ਉਹ ਤੇ ਆਪਦੇ ਵਿਧਾਇਕਾਂ ਨੂੰ ਨਹੀਂ ਛੱਡ ਰਹੇ, ਫਿਰ ਇਹਨੂੰ ਕਿੰਨੇ ਛੱਡਣਾ ਸੀ? ਜਿਹੜੀ ਪਹਿਲੇ ਦਿਨ ਹੀ ਪਰਿਵਾਰ ਲੈ ਕੇ ਜਾ ਕੇ ਤੇ ਲੱਤਾਂ 'ਚ ਜਾ ਕੇ ਡਿੱਗ ਪਿਆ ਮੁੱਖ ਮੰਤਰੀ ਸਾਹਿਬ ਦੇ, ਅਤੇ ਉਹਨਾਂ ਨੇ ਕਿਹਾ ਅੱਜ ਸਿੱਧੂ ਮੂਸੇ ਵਾਲਾ ਕੰਮ ਜਿਹੜਾ ਸੰਸਕਾਰ ਵਾਲਾ, ਇਹਦੇ ਕਹਿਣ 'ਤੇ ਕਰਵਾਇਆ ਨੇ। ਕਹਿੰਦੇ ਕਹਿਣ 'ਤੇ ਹੋਇਆ ਅਤੇ ਉਹਨਾਂ ਨੇ ਕਿਹਾ ਵੀ ਇੱਥੇ ਕੰਮ ਖਿਲਰ ਜੂਗਾ, ਲੋਕਾਂ ਨੇ ਵਿਦੇਸ਼ਾਂ 'ਚੋਂ ਟਿਕਟਾਂ ਬੁੱਕ ਕਰਾ ਲਈਆਂ ਸੀ ਲੱਖਾਂ ਦੀ ਗਿਣਤੀ 'ਚ, ਦੋ ਦਿਨ ਹੋਰ ਨਾ ਆਉਂਦੇ ਤਾਂ ਪੰਜਾਬ ਦੇ ਤੁਸੀਂ ਵੇਂਦੇ ਕੀ ਕਰਦੇ, ਸਾਰਾ ਕੁਛ ਆਹ ਹੋ ਜਾਣਾ ਸੀ। ਕਿੰਨੇ ਕਰਵਾਇਆ ਇਸ ਪ੍ਰਧਾਨ ਨੇ, ਇਹਨੇ ਉਸ ਪਰਿਵਾਰ ਨੂੰ ਮਜਬੂਰ ਕਰਤਾ, ਮੁੱਖ ਮੰਤਰੀ ਨੂੰ ਖੁਸ਼ ਕਰਨ ਲਈ ਅੱਜ ਦੇ ਨੂੰ ਇਸ ਪ੍ਰਧਾਨ ਨੇ ਉਸ ਉਹ ਕੰਮ ਕੀਤਾ। ਉਹ ਲੋਕਾਂ ਨੂੰ ਸਭ ਕੁਛ ਪਤਾ, ਸਮਾਂ ਆਉਣ ਦਿਓ। ਪਰ ਸਟੇਜਾਂ ਦੇ ਉੱਤੇ ਤਾਂ ਦੇਖੋ ਕਿੱਡੀ, ਦੇਖੋ ਪੰਜਾਬ ਦੀ ਕਾਂਗਰਸ ਜਿਹੜੀ ਹੈ ਆਪ ਦਾ ਵਿਰੋਧ ਕਰ ਰਹੀ ਹੈ, ਬੀਤੇ ਦਿਨੀ ਜਿੰਨਾ ਵਿਰੋਧ ਅੰਮ੍ਰਿਤਪਾਲ ਸਿੰਘ ਦਾ ਹਵਾਲਾ ਬਣਾ ਕੇ, ਅੰਮ੍ਰਿਤਪਾਲ ਸਿੰਘ ਨੂੰ ਜ਼ਰੀਆ ਬਣਾ ਕੇ ਪੰਜਾਬ ਦੀ ਸਰਕਾਰ ਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀਤਾ, ਕਿਸੇ ਨੇ ਕੀਤਾ ਨਹੀਂ ਗਾ। ਉਹ ਕਹਿੰਦੇ ਜੇ ਪਰਚਾ ਦਰਜ ਨਾ ਕੀਤਾ ਅਸੀਂ ਸੜਕਾਂ 'ਤੇ ਆ ਜਾਂਗੇ, ਅਸੀਂ ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ। ਅਗਰ ਇਹ ਐਡਾ ਹੀ ਆਪਦੇ ਆਪ ਨੂੰ ਕਹਿੰਦਾ ਮੈਂ ਹੁਣ ਪੱਗ ਬੰਨਣ ਲੱਗ ਗਿਆ, ਮੈਂ ਸਿੱਖ ਪਾਠ ਕਰਦਾ, ਇਹਨੂੰ ਇੱਕ ਦਿਨ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਤਾਂ ਜਾ ਕੇ ਆ। ਕਾਂਗਰਸ ਧਰਮ ਨਿਰਪੱਖ ਪਾਰਟੀ ਹੈ, ਮੰਨਦੇ ਹੈ ਸਾਰਾ ਕੁਛ ਕਹਿੰਦਾ, ਅਤੇ ਜਾ ਕੇ ਤਾਂ ਅਤੇ ਉੱਥੋਂ ਉਸ ਵੇਲੇ ਤੁਹਾਡੇ ਪ੍ਰਧਾਨ ਦੀ ਡਿਊਟੀ ਕਿੱਧਰ ਚਲੀ ਜਾਂਦੀ ਹੈ? ਇੱਥੇ ਪੰਜਾਬੀ ਨਹੀਂ ਰਹਿੰਦੇ, ਕੌਮ ਨਹੀਂ ਰਹਿੰਦੀ। ਜੇ ਦੂਜੀਆਂ ਪਾਰਟੀਆਂ ਸਾਰੀਆਂ ਉਹਦੇ ਬਾਰੇ ਸੋਚ ਰਹੀਆਂ ਜਾ ਵੜਦੇ ਆ ਉਸ ਮੰਚ 'ਤੇ, ਮੈਂ ਤਾਂ ਦੇਖਿਆ ਜਿਹੜੇ ਚੰਗੇ ਬੰਦੇ ਆ ਕਿਸੇ ਪਾਰਟੀ 'ਚ ਬੈਠੇ ਆ ਉਹ ਹਰ ਇੱਕ ਬੰਦੇ ਦਾ ਸਤਿਕਾਰ ਕਰਦੇ ਆ ਉੱਥੇ, ਪਰ ਉਹ ਇਹੋ ਜਿਹੇ ਧੋਖੇਬਾਜ਼ਾਂ ਨੂੰ ਮਿੰਟ 'ਚ ਪਛਾਣ ਲੈਂਦੇ ਆ। ਇਹ ਜਾ ਕੇ ਦੇਖੇ, ਤੁਹਾਡੇ ਰਾਹੁਲ ਗਾਂਧੀ ਤੋਂ ਪਛਾਣਿਆ ਨਹੀਂ ਗਿਆ, ਲੋਕਾਂ ਨੇ ਪਛਾਣ ਲਿਆ, ਤੁਹਾਨੂੰ ਹੈਗੇ ਨੇ? ਬਿਲਕੁਲ ਹੈ। ਮਤਲਬ ਗੱਲ ਤਾਂ ਦੇਖੋ ਇਹ ਹੈਗੇ ਨੇ ਜੀ, ਕਾਕਾ ਬਰਾੜ ਲੱਖੇ ਵਾਲੀ ਤਾਂ ਮੀਡੀਆ 'ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਵਜ੍ਹਾ ਕਰਕੇ ਅਸੀਂ ਇਹਨਾਂ ਬੈਠੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ, ਇਹਨਾਂ ਨੇ ਕਾਂਗਰਸ ਪਾਰਟੀ ਦੇ ਕਾਫੀ ਸਾਜੋ ਸਮਾਨ ਝੰਡੇ ਗਲ 'ਚ ਪਾਉਣ ਵਾਲਾ ਫਾਇਆ ਜਿਹਾ ਮਫਲਰ ਆਉਂਦੇ ਉਹਨੂੰ, ਹਾਂਜੀ, ਇੱਕ ਬੈਚ ਹੋਰ ਕਾਫੀ ਜਿਹੜਾ ਮਿਕਸ ਹੋ ਗਿਆ ਉਹ ਇਕੱਠਾ ਕਰਕੇ ਚੁਰਾਹੇ 'ਚ ਸਾੜਤਾ। ਔਰ ਉਹ ਲੋਕ ਜਿਹੜੇ ਇਹਨਾਂ ਤੋਂ ਕੋਈ 2-4 ਸਾਲ 5 ਸਾਲ 10 ਸਾਲ ਵੱਡੇ ਸੀ ਜਾਂ 2-4-5 ਸਾਲ 10 ਸਾਲ ਛੋਟੇ ਸੀ, ਕਿਉਂਕਿ ਇਹਨਾਂ ਕੋਲ ਸਰਪੰਚੀ ਵੀ ਪਿੰਡ ਦੀ ਰਹੀ, ਕਾਫੀ ਕੁਛ ਐਕਟਿਵ, ਬੜੇ ਐਕਟਿਵ ਕਾਂਗਰਸ ਦੇ ਆਗੂ ਪ੍ਰਧਾਨ ਰਿਹਾ, ਮੇਰੀ ਵਾਈਫ ਜਨਰਲ ਸੈਕਟਰੀ ਰਹੀ ਹੈ ਲੋਕ ਸਭਾ ਦੇ ਫਿਰੋਜ਼ਪੁਰ ਦੇ, ਉਸੇ ਪਾਰਟੀ ਦੇ ਝੰਡੇ ਸਾਡੇ, ਇਲੈਕਸ਼ਨ ਲੜ ਲੜ ਕੇ ਆਇਆ ਮੈਂ, ਇਲੈਕਟਡ ਹੀ ਹੋਇਆ ਮੈਂ, ਨੋਮੀਨੇਟਡ ਤਾਂ ਕਿਤੇ ਹੋਇਆ ਹੀ ਨਹੀਂ ਸੀ। ਮੈਂ ਜੀਰਾ ਸਾਹਿਬ ਨੇ ਮੈਨੂੰ ਜੇ ਜਨਰਲ ਸੈਕਟਰੀ ਪੰਜਾਬ ਦਾ ਬਣਾਇਆ, ਕਿਸਾਨ ਖੇਤ ਵਿੱਚ 4 ਜਣੇ ਉਹਨਾਂ ਨਾਲ ਕੰਮ ਕੀਤਾ, ਉਹ ਇੰਨੇ ਖੁਸ਼ ਹੁੰਦੇ ਸੀ ਜਿੱਦੇ ਕਿਤੇ ਮਾੜਾ ਜਿਹਾ ਕਿਤੇ ਗੱਲ ਕਹਿ ਦੇਣੀ ਨਾ ਕੋਈ ਕੰਮ ਦੀ, ਉਹ ਟੈਨਸ਼ਨ ਲੈ ਲੈਂਦੇ ਸੀ ਜਿੰਨਾ ਚਿਰ ਉਹ ਕੰਮ ਨਹੀਂ ਹੁੰਦਾ ਸੀ। ਜੇ ਅਸੀਂ ਇਹੋ ਜਿਹਾ ਕੰਮ ਕਰਦੇ ਸੀ ਚੰਗੇ ਅਤੇ ਤਾਂ ਹੀ ਉਹ ਕਦਰ ਪੈਂਦੀ ਸੀ, ਅਤੇ ਆਹ ਬੰਦਿਆਂ ਨੂੰ ਇਹਨੂੰ ਪਤਾ ਲੱਗਿਆ ਵੀ ਹੁਣ ਅਸੀਂ ਮਾੜੇ ਹੋ ਗਏ। ਇਲਜ਼ਾਮ ਬਹੁਤ ਵੱਡੇ ਨੇ, ਇਲਜ਼ਾਮ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਪ੍ਰਧਾਨ ਪੰਜਾਬ ਕਾਂਗਰਸ ਦੇ ਉੱਤੇ, ਇਹਨਾਂ ਦੀ ਨਿੱਜੀ ਉਹਨਾਂ ਦੇ ਨਾਲ ਕੋਈ ਅਣਬਣ ਹੈ ਜਾਂ ਕੀ ਹੈ, ਅਸੀਂ ਕਾਫੀ ਵਿਸਥਾਰ ਦੇ ਨਾਲ ਗੱਲਬਾਤ ਕੀਤੀ ਵੀ ਆਖਿਰ ਸ਼ੁਰੂ ਕਿੱਥੋਂ ਹੋਈ ਗੱਲਬਾਤ। ਤਾਂ ਉਹ ਗੱਲਬਾਤ ਜਿਹੜੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਸੀ, ਕਮਲਜੀਤ ਸਿੰਘ ਬਰਾੜ ਜਿਹੜੇ ਦਰਸ਼ਨ ਸਿੰਘ ਬਰਾੜ ਦੇ ਸਪੁੱਤਰ ਨੇ, ਉਹ ਸਿੱਖ ਹਲਕਿਆਂ ਦੇ ਵਿੱਚ ਵੀ ਵਿਚਰਦੇ ਰਹਿੰਦੇ, ਉਹਨਾਂ ਨਾਲ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ
ਜਿਹੜੇ ਬੰਦੇ ਨੇ ਦਿਲ ਤੋਂ ਕੰਮ ਕਰਨੇ ਹੁੰਦੇ ਨਾ ਪਾਰਟੀਆਂ 'ਚ, ਪਾਰਟੀ ਲਈ ਉਹਨਾਂ ਕੋਲ ਪਾਰਟੀਆਂ ਦੀਆਂ ਆਫਰਾਂ ਬਹੁਤ ਹੁੰਦੀਆਂ, ਪਰ ਮੈਂ ਸਾਰੀਆਂ ਪਾਰਟੀਆਂ ਦੀ ਆਈ ਕੋਈ ਚੈੱਕ ਕਰਨਾ ਚਾਹੁੰਦਾ। ਮੈਂ ਤਾਂ ਉਹੋ ਜਿਹੇ ਬੰਦੇ, ਮੈਂ ਜਾਖੜ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਹਨਾਂ ਨੂੰ ਪਤਾ ਮੈਂ ਕੰਮ ਕਰਨ ਦਾ ਮੇਰਾ ਤਰੀਕਾ, ਮੈਂ ਉਹਨਾਂ ਨੂੰ ਵੀ ਮਿਲਣਾ, ਮੈਂ ਤਾਂ ਮਨਪ੍ਰੀਤ ਬਾਦਲ ਜੀ ਨੂੰ ਵੀ ਮਿਲਣਾ, ਮੈਂ ਤਾਂ ਮਹਾਰਾਣੀ ਪਰਨੀਤ ਕੌਰ ਨੂੰ ਵੀ ਮਿਲਣਾ, ਕਿਉਂਕਿ ਮਹਾਰਾਣੀ ਪਰਨੀਤ ਕੌਰ ਬਾਰੇ ਇਹ ਜਾਣਦਾ ਕਿਸੇ ਪਾਰਟੀ ਦਾ ਕੋਈ ਬੰਦਾ ਹੋਵੇ, ਕਿਤੇ ਪਟਿਆਲੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਖਿਲਾਫ ਕੋਈ ਮਾੜੀ ਜਿਹੀ ਗੱਲ ਕਰਕੇ ਦੇਖੋ ਲੋਕ ਤੁਹਾਡੇ ਗੱਲ ਪੈਣ ਨੂੰ ਆਉਂਦੇ ਆ। ਤੁਹਾਡੇ ਕਾਂਗਰਸੀ ਆਉਂਦੇ ਸੀ ਕੈਪਟਨ, ਸਾਨੂੰ ਮਿਲਦਾ ਨਹੀਂ, ਤੁਸੀਂ ਮਹਾਰਾਣੀ ਦੀਆਂ ਸਿਫਤਾਂ ਕਰੀ ਜਾਂਦੇ, ਮਹਾਰਾਣੀ ਦੀ ਮੈਂ ਗੱਲ ਕਰ ਰਿਹਾ, ਮਹਾਰਾਜ ਦੀਆਂ ਨਹੀਂ ਕਰਦੇ। ਨਹੀਂ ਨਹੀਂ, ਮੈਂ ਕਹਿੰਦਾ ਉਹ ਦੇਖੋ ਉਹਨੂੰ ਜਲੀਲ ਕੀਤਾ ਗਿਆ, ਤੁਹਾਡੇ ਵਿਧਾਇਕ, ਤੁਹਾਡੇ ਸਾਂਸਦ ਕਹਿੰਦੇ ਸੀ ਵੀ ਸਾਨੂੰ ਮਿਲਦਾ ਨਹੀਂ, ਤੁਹਾਡੇ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਸੀ ਵੀ ਅਸੀਂ 50-50 ਹਜ਼ਾਰ ਬੰਦਾ ਇਕੱਠਾ ਕਰਕੇ ਦਿੰਦੇ ਸੀ ਵੀ ਆ ਜਾਓ ਰਾਜਾ ਜੀ ਭਾਸ਼ਣ ਦਿਓ, ਤੇ ਉਹਨਾਂ ਨੇ ਫਿਰੋਜ਼ਪੁਰ ਰੈਲੀ ਦੇ ਖਾਲੀ ਕੁਰਸੀਆਂ ਨੂੰ ਭਾਸ਼ਣ ਦਿੱਤਾ, ਉਹ ਕਹਿੰਦੇ ਰਹੇ। ਮੈਂ ਮੰਨਦਾ, ਪਰ ਜਦੋਂ ਮੁੱਖ ਮੰਤਰੀ ਹੁੰਦੇ ਆ ਹਾਈ ਕਮਾਂਡ ਨੂੰ ਜਲੀਲ ਇੰਨਾ ਕਰਨ ਲੱਗ ਜੇ ਮੁੱਖ ਮੰਤਰੀ ਨੂੰ, ਉਹ ਕੀ ਕਰੂਗਾ? ਉਹਨਾਂ ਨੂੰ ਇਹ ਦੁੱਖ ਹੋਇਆ ਵੀ ਇਹਦੇ ਨਾਂ 'ਤੇ ਸਰਕਾਰ ਕਿਉਂ ਆਈ, ਕਾਂਗਰਸ ਦੇ ਨਾਂ 'ਤੇ ਕਿਉਂ ਨਹੀਂ ਆਈ, ਕਾਂਗਰਸ ਦੇ ਨਾਂ 'ਤੇ ਨਹੀਂ ਆਉਂਦੀ, ਅਗਾਂਹ ਅੱਗੇ ਵੀ ਨਹੀਂ ਆਉਣੀ। ਅੱਛਾ, ਨਹੀਂ ਆਉਂਦੀ ਜੀ, ਬਿਲਕੁਲ। ਤਾਂ ਕੀ ਕਾਂਗਰਸ ਜਿਹੜੀ ਪਾਰਟੀ ਹੈਗੀ ਹੈ, ਕੁਛ ਇਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਕਈ ਜਿਹੜੇ ਐਕਟਿਵ ਜਿਹੜੇ ਇਹਨਾਂ ਦੇ ਨੁਮਾਇੰਦੇ ਨੇ, ਜਿਹੜਾ ਪ੍ਰੀਸ਼ਦ ਦੇ ਮੈਂਬਰ ਹੈਗੇ ਆ ਜਾਂ ਵਿਧਾਇਕ ਲੈਵਲ ਤੱਕ ਦੇ ਜਿਹੜੇ ਖਾਸ ਜਿਹੜੇ ਬੜੇ ਐਕਟਿਵ ਕਾਂਗਰਸ ਦੇ ਵਰਕਰ ਆ, ਉਹ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਉਹਦੇ ਪਿੱਛੇ ਵਜ੍ਹਾ ਇਕੱਲਾ ਪੰਜਾਬ ਦੇ ਪ੍ਰਧਾਨ ਦੇ ਨਾਲ ਨਾਰਾਜ਼ਗੀ ਹੈ ਜਾਂ ਜਿਹੜੀ ਉਹ ਹਾਈ ਕਮਾਂਡ ਹੁੰਦੀ ਹੈ ਇਹਨਾਂ ਸਿਆਸੀ ਪਾਰਟੀਆਂ ਦੀ, ਜਿਹਨੂੰ ਹਾਈ ਕਮਾਂਡ ਕਹਿ ਕੇ ਸਿਰ ਝੁਕਾ ਲੈਂਦੇ ਨੇ ਸਿਆਸੀ ਪਾਰਟੀਆਂ ਦੇ ਨੁਮਾਇੰਦੇ, ਕਿ ਉਹਨਾਂ ਦੇ ਵਿੱਚ ਵੀ ਜਿਹੜੀ ਕਿਤੇ ਨਾ ਕਿਤੇ ਖੋਟ ਹੈ, ਕੀ ਇਹ ਖੋਟ ਉਹਨਾਂ ਨੂੰ ਖਣਕੇਗੀ ਜਾਂ ਜਿਹੜਾ 2024 ਦੀਆਂ ਚੋਣਾਂ ਜਿਹੜੀਆਂ ਬਿਲਕੁਲ ਲਾਗੇ ਨੇ ਅਤੇ ਕਾਂਗਰਸ ਇੱਕ ਪਾਸੇ ਭਾਰਤ ਜੋੜੋ ਯਾਤਰਾ ਕਰ ਰਹੀ ਹੈ, ਮੇਰੇ ਖਿਆਲ 'ਚ ਭਾਰਤ ਜੋੜੋ ਯਾਤਰਾ ਤੋਂ ਪਹਿਲਾਂ ਉਹਨਾਂ ਨੂੰ ਕਾਂਗਰਸ ਜੋੜੋ ਯਾਤਰਾ ਕਰ ਲੈਣੀ ਚਾਹੀਦੀ, ਤਾਂ ਕਿ ਇਹਨਾਂ ਦੇ ਅੰਦਰ ਜਿਹੜੇ ਆਪਦੇ ਬੰਦੇ ਜਿਹੜੇ ਨੇ ਉਹ ਇਹਨਾਂ ਦੀ ਮਾਲਾ ਦੇ ਵਿੱਚੋਂ ਮਣ ਕੇ ਟੁੱਟ ਟੁੱਟ ਕੇ ਕੋਈ ਵੱਡਾ ਹੈ ਕੋਈ ਛੋਟਾ ਬਾਹਰ ਜਾ ਰਹੇ ਨੇ, ਤਾਂ ਭਾਰਤ ਬਾਅਦ ਵਿੱਚ ਜੁੜ ਜਾਏਗਾ, ਸ਼ਾਇਦ ਪਹਿਲਾਂ ਉਹਦੀ ਪਾਰਟੀ ਜੋੜ ਲਓ, ਕਿਉਂਕਿ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਘਰ ਘਰ ਮੋਦੀ ਹਰ ਹਰ ਮੋਦੀ ਨਾ ਹੋ ਜਾਵੇ, ਤਾਂ ਤੁਹਾਡੀ ਭਾਰਤ ਜੋੜੋ ਯਾਤਰਾ ਕਰਦੇ ਕਰਦੇ ਤੁਹਾਡੀ ਕਾਂਗਰਸ ਵੀ ਟੁੱਟ ਜਾਵੇ। ਕੁਛ ਹੋਰ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ? ਮੈਂ ਕੁਛ ਨਹੀਂ, ਮੈਂ ਤਾਂ ਕਈ ਵਾਰ ਇੱਕ ਦੋ ਐਸੇ ਨੇਤਾ ਨੂੰ ਸੁਣਦਾ, ਰਾਮੂ ਵਾਲੀਆ ਸਾਹਿਬ ਦੀ ਮੈਂ ਤੁਹਾਨੂੰ ਅੱਜ ਗੱਲ ਦੱਸਣੀ ਚਾਹੁੰਦਾ। ਜਦੋਂ ਕੈਬਨਿਟ ਮੰਤਰੀ ਬਣ ਗਿਆ ਟਰਾਂਸਪੋਰਟ, ਇਹਨੇ ਇੰਨੇ ਡਰਾਮੇ ਕੀਤੇ, ਉਦੋਂ ਕਾਗਜ਼ ਲਿਫਾਫੇ ਚੁੱਕਦਾ ਹੁੰਦਾ ਸੀ ਬੱਸ ਸਟੈਂਡਾਂ ਤੋਂ, ਹੁਣ ਕੀ ਹੋ ਗਿਆ? ਹੁਣ ਪੰਜਾਬ ਹੋਰ ਹੋ ਗਿਆ, ਪਾਕਿਸਤਾਨ ਦਾ ਪੰਜਾਬ ਬਣ ਗਿਆ, ਹੁਣ ਤੂੰ ਪ੍ਰਧਾਨ ਹੈ, ਹੁਣ ਕਿਉਂ ਨਹੀਂ ਜਾਂਦਾ ਉੱਥੇ? ਹੁਣ ਚੱਕ ਲੇਂਗਾ ਤਾਂ ਫਿਰ ਕੀ ਹੋ ਜੂਗਾ? ਸਿਰਫ ਡਰਾਮੇ ਸੀ। ਰਾਮੂ ਵਾਲੀਆ ਸਾਹਿਬ ਇਹਨੂੰ ਤਾਂ ਕਮਲੇ, ਉਹ ਇਹਦੇ ਹਲਕੇ 'ਚ ਆ ਕੇ ਬੋਲਣ ਆਏ, ਪ੍ਰਚਾਰ ਕਰਨ ਆਏ, ਇਹਦਾ ਮੈਂ ਤਾਂ ਉਹਨਾਂ ਨੂੰ ਦੇਖੂੰਗਾ, ਫਿਰ ਤੁਸੀਂ ਕਿਸ ਇਨਸਾਨ, ਤੁਸੀਂ ਕਿਸ ਇਨਸਾਨ ਦੀ ਮਦਦ ਕਰਨ ਆਏ? ਤੁਸੀਂ ਅੱਜ ਉਹਦੇ ਖਿਲਾਫ਼ ਬੋਲੋ ਵੀ ਤੂੰ ਕੀ ਕਰ ਰਿਹਾ ਉਸ ਪ੍ਰਧਾਨ ਦੀ ਕੁਰਸੀ 'ਤੇ ਬੈਠ ਕੇ, ਤੂੰ ਪੰਜਾਬ ਦੀ ਗੱਲ ਕਿਉਂ ਨਹੀਂ ਕਰਦਾ, ਤੂੰ ਕੌਮ ਦੀ ਗੱਲ ਕਿਉਂ ਨਹੀਂ ਕਰਦਾ, ਤੈਨੂੰ ਕਿਉਂ ਨਫ਼ਰਤ ਹੋ ਗਈ ਆ ਇਸ ਬੰਦਿਆਂ ਤੋਂ, ਤੂੰ ਕੀ ਕੁਛ ਬੋਲ ਰਿਹਾ? ਭਾਈ ਤੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਚੰਗੇ ਕੰਮ ਵੀ ਦੇਖ ਲਾ, ਆਪਣਾ ਤਾਂ ਇੱਕ ਵੀ ਹੈ ਨਹੀਂ ਸੁੱਖ ਨਾਲ, ਸਾਰੇ ਮਾੜੇ ਮਾੜੇ ਆ। ਭਾਈ ਅੰਮ੍ਰਿਤਪਾਲ ਸਿੰਘ ਅਗਰ ਜੇ ਲੋਕਾਂ ਨੂੰ ਇਸ ਪਾਸੇ ਲਾ ਰਿਹਾ ਸੀ, ਕਿ ਪਾਸੇ ਅਗਰ ਉਹ ਨਸ਼ਾ ਛਡਾ ਰਿਹਾ ਕਿਸੇ ਦੇ ਧੀਆਂ ਪੁੱਤ, ਦੇਖੋ ਤਾਂ ਸੀ ਜਿਹਨਾਂ ਦੇ ਕਰਦੇ ਆ, ਉਹਨੂੰ ਚੰਗਾ ਲੱਗਦਾ ਅਗਲਿਆਂ ਨੂੰ? ਉਹ ਨਾ ਹੋਵੇ, ਤੁਸੀਂ ਕਿਹਾ ਮੈਂ ਦੇਖੂੰਗਾ ਕਿਹੜੀ ਪਾਰਟੀ ਜਾਣਾ, ਔਰ ਤੁਹਾਡੇ ਪ੍ਰਧਾਨ ਰਾਹੁਲ ਗਾਂਧੀ ਨੇ ਜਾ ਕੇ ਬਾਹਰ ਕਿਹਾ ਵੀ ਭਾਜਪਾ ਜਿਹੜੀ ਹੈ ਸਿੱਖਾਂ ਨੂੰ ਅਤੇ ਮੁਸਲਮਾਨਾਂ ਨੂੰ ਜਿਹੜਾ ਹੈਗਾ ਵਿਤਕੇ ਨਾਲ ਦੇਖਦੀ ਹੈ, ਕਿਤੇ ਤੁਸੀਂ ਉਸ ਪਾਰਟੀ ਚੱਲ ਜਾਓ ਜਿਹੜੇ ਸਿੱਖਾਂ ਨੂੰ ਵਿਤਕੇ ਨਾ ਵਹਿੰਦੇ ਆ। ਜਿਹੜੀ ਆਪ ਦੇ ਵੱਲ ਨਿਗਾਹ ਮਾਰਨ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲਈ, ਉਹ ਫੇਰ ਬੋਲਣ ਭਾਜਪਾ ਬਾਰੇ ਵੀ, ਸਾਡਾ ਨਜ਼ਰੀਆ ਕਿਹੜਾ, ਮੈਂ ਯਾਤਰਾ ਕਰਕੇ ਆਇਆ ਉੱਥੇ, ਮੈਂ ਕੀ ਕਰਕੇ ਆਇਆ, ਉਦੋਂ ਪੰਜਾਬ ਤੋੜਿਆ ਤੁਸੀਂ ਸਰ, ਇੱਕ ਆਪਦੇ ਪ੍ਰਧਾਨ ਨੂੰ ਬਚਾਉਣ ਲਈ ਤੁਸੀਂ ਯਾਤਰਾ ਦੌਰਾਨ, ਇਹਦੀ ਵਾਈਫ ਇੱਕ ਦਿਨ ਯਾਤਰਾ 'ਚ, ਲੇਡੀਜ਼ ਦੇ ਦਿਨ ਸੀ, ਉਂਝ ਤਾਂ ਬਹੁਤ ਸੋਹਣੀਆਂ, ਮੈਂ ਸਤਿਕਾਰ ਕਰਦਾ, ਇਹ ਨਹੀਂ ਕਹਿੰਦਾ ਚਲੋ ਧੀ ਭੈਣਾਂ ਸਾਂਝੀਆਂ ਹੁੰਦੀਆਂ, ਉਹਦੇ ਦੇਖਿਆ ਉਹਦੇ ਚੁੰਨੀ ਲਾ ਕੇ ਕਿਉਂ ਗਏ ਬਈ ਰਾਹੁਲ ਗਾਂਧੀ ਨਾਲ? ਉਂਝ ਤਾਂ ਬੜਾ ਤੁਸੀਂ ਉਹ ਕਰਦੇ, ਮੈਂ ਪ੍ਰਤਾਪ ਸਿੰਘ ਬਾਜਵਾ ਦੀ ਘਰ ਵਾਲੀ ਦੀ ਰਿਸਪੈਕਟ ਕਰਦਾ ਵੀ ਉਹ ਵੀ ਯਾਤਰਾ 'ਚ ਗਈ ਪਰ ਉਹਨੇ ਚੁੰਨੀ ਤਾਂ ਨਹੀਂ ਲਾਈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।